ਹਿੰਦੂ ਪੁਨਰ ਸੁਰਜੀਤੀ ਦੀਆਂ ਲਹਿਰਾਂ। ਭਗਤੀ ਲਹਿਰ। ਸੰਖੇਪ ਵਿੱਚ, ਇਸਲਾਮ ਅਤੇ ਹਿੰਦੂ ਧਰਮ ਦੇ ਆਪਸੀ ਤਾਲਮੇਲ ਨੇ ਹਿੰਦੂਆਂ ਵਿੱਚ ਇੱਕ ਨਵੀਂ ਭਾਵਨਾ ਪੈਦਾ ਕੀਤੀ ਅਤੇ ਉਨ੍ਹਾਂ ਦੇ ਕੁਝ ਧਾਰਮਿਕ ਪ੍ਰਚਾਰਕਾਂ ਨੇ ਇਸਲਾਮ ਦੇ ਵਿਰੁੱਧ ਰੱਖਿਆਤਮਕ ਧਾਰਮਿਕ ਅੰਦੋਲਨ ਸ਼ੁਰੂ ਕਰ ਦਿੱਤੇ। ਬੰਗਾਲ ਵਿੱਚ ਚੈਤਨਿਆ ਦਾ ਅੰਦੋਲਨ ਇੱਕ ਪੁਨਰ ਸੁਰਜੀਤੀ ਅੰਦੋਲਨ ਸੀ, ਜੋ ਕਿ ਇਸਲਾਮ ਨੂੰ ਪ੍ਰਾਪਤ ਹੋਈ ਵੱਡੀ ਸਫਲਤਾ ਦੇ ਵਿਰੁੱਧ ਹਿੰਦੂ ਧਰਮ ਦੇ ਵਿਸ਼ਵਾਸ ਦੀ ਰੱਖਿਆ ਲਈ ਸ਼ੁਰੂ ਕੀਤਾ ਗਿਆ ਸੀ। ਸੋਚਣ ਵਾਲੇ ਹਿੰਦੂ ਸਿਰਫ ਨਿਰਾਸ਼ਾ ਨਾਲ ਦੇਖ ਸਕਦੇ ਹਨ ਕਿ ਉਨ੍ਹਾਂ ਦੀ ਬਦਲੀ ਹੋਈ ਸਥਿਤੀ ਵਿੱਚ ਹੇਠਲੇ ਵਰਗਾਂ ਨੂੰ ਅਧਿਆਤਮਿਕ ਭੋਜਨ ਤੋਂ ਇਨਕਾਰ ਕਰਨ ਦੀ ਨੀਤੀ ਉਨ੍ਹਾਂ ਨੂੰ ਮੁਸਲਮਾਨਾਂ ਵਿੱਚ ਧੱਕ ਰਹੀ ਸੀ ਅਤੇ ਉਨ੍ਹਾਂ ਨੇ ਇਹ ਵੀ ਮਹਿਸੂਸ ਕੀਤਾ ਕਿ ਸੂਫੀ ਪਹੁੰਚ ਕਵਵਾਲੀ ਵਰਗੀਆਂ ਸੰਸਥਾਵਾਂ ਦੇ ਨਾਲ ਧਾਰਮਿਕ ਆਨੰਦ ਪੈਦਾ ਕਰ ਰਹੀ ਹੈ ਅਤੇ ਉਤਸ਼ਾਹ ਅਤੇ ਮੁਸਲਮਾਨਾਂ ਦੀਆਂ ਸਮੂਹਿਕ ਪ੍ਰਾਰਥਨਾਵਾਂ ਨੇ ਵੀ ਹਿੰਦੂ ਰਿਸ਼ੀਆਂ ਦੇ ਸਿਮਰਨ ਨਾਲੋਂ ਲੋਕਾਂ ਨੂੰ ਵਧੇਰੇ ਪ੍ਰਭਾਵਸ਼ਾਲੀ ਅਪੀਲ ਕੀਤੀ। ਇਸ ਲਈ ਕਵਵਾਲੀ ਦਾ ਜਵਾਬ ਕੀਰਤਨ ਜਲੂਸਾਂ ਦੁਆਰਾ ਦਿੱਤਾ ਗਿਆ, ਜੋ ਪੈਦਾ ਹੋਏ ਅਤੇ ਹਿੰਦੂਆਂ ਅਤੇ ਇੱਥੋਂ ਤੱਕ ਕਿ ਗੈਰ ਹਿੰਦੂਆਂ ਵਿੱਚ ਸਾਰੀਆਂ ਜਾਤਾਂ ਨੂੰ ਨਵੇਂ ਅਧਿਆਤਮਿਕ ਜੀਵਨ ਵਿੱਚ ਦਾਖਲ ਕੀਤਾ ਗਿਆ। ਚੈਤਨਿਆ ਦੀ ਮਹਾਨ ਸੰਗਠਿਤ ਪ੍ਰਤਿਭਾ ਅਤੇ ਪੁਰਸ਼ਾਂ ਨੂੰ ਪ੍ਰੇਰਿਤ ਕਰਨ ਦੇ ਯੋਗ ਹੋਣ ਦੇ ਨਾਲ ਅੰਦੋਲਨ ਜਲਦੀ ਹੀ ਰੱਖਿਆਤਮਕ ਤੋਂ ਹਮਲਾਵਰ ਤੱਕ ਪਹੁੰਚ ਗਿਆ। ਇੱਕ ਆਧੁਨਿਕ ਹਿੰਦੂ ਵਿਦਵਾਨ ਦੇ ਅਨੁਸਾਰ, ਮੁਸਲਮਾਨਾਂ ਨੂੰ ਧਰਮ ਪਰਿਵਰਤਿਤ ਕਰਨ ਵਿੱਚ ਅਗਵਾਈ ਕਰਨ ਵਾਲੇ ਵੈਸ਼ਨਵਾਨ ਨੇ ਕਾਫੀ ਸਫਲਤਾ ਪ੍ਰਾਪਤ ਕੀਤੀ। ਮਥੁਰਾ ਦੇ ਇਤਿਹਾਸਕਾਰ ਗਰੋਜ਼ ਅਨੁਸਾਰ ਹਿੰਦੂ ਬੰਗਾਲ ਦੀ ਭੂਮਿਕਾ ਵੀ ਇਸੇ ਤਰ੍ਹਾਂ ਤੇ ਸੀ। ਇਸੇ ਤਰ੍ਹਾਂ ਪੂਰਬ ਵਿੱਚ ਮੁਹੰਮਦੀ ਹਮਲੇ ਅਤੇ ਇਸ ਦੇ ਨਤੀਜੇ ਵਜੋਂ ਨਵੀਆਂ ਨਸਲਾਂ ਅਤੇ ਵਿਚਾਰਾਂ ਦੇ ਨਵੇਂ ਢੰਗ ਨਾਲ ਸੰਪਰਕ ਨੇ ਭਾਰਤੀ ਨੈਤਿਕਤਾਵਾਦੀ ਨੂੰ ਘਰ ਪਹੁੰਚਾ ਦਿੱਤਾ ਕਿ ਉਸ ਦਾ ਵਿਸ਼ਵਾਸ ਦਾ ਪੁਰਾਣਾ ਆਧਾਰ ਬਹੁਤ ਤੰਗ ਸੀ। ਮਨੁੱਖੀ ਜਾਤੀਆਂ ਦੀ ਚਾਰ ਮਾਨਵ ਜਾਤੀਆਂ ਵਿੱਚ ਵੰਡ ਅਤੇ ਬਰਬਰਾਂ ਦੀ ਬਾਹਰੀ ਦੁਨੀਆ ਤਸੱਲੀਬਖਸ਼ ਮੰਨੇ ਜਾਣ ਲਈ ਤੱਥਾਂ ਦੇ ਨਾਲ ਬਹੁਤ ਜ਼ਿਆਦਾ ਭਿੰਨ ਸੀ ਅਤੇ ਪ੍ਰਾਚੀਨ ਪ੍ਰੇਰਿਤ ਔਰਕਲਸ, ਜੇਕਰ ਸਹੀ ਢੰਗ ਨਾਲ ਵਿਆਖਿਆ ਕੀਤੀ ਜਾਂਦੀ ਹੈ ਤਾਂ ਰੰਗ ਜਾਂ ਕੌਮੀਅਤ ਦੇ ਆਦਰ ਤੋਂ ਬਿਨਾਂ ਮੁਕਤੀ ਦੇ ਕੁਝ ਸਾਧਨਾਂ ਦਾ ਖੁਲਾਸਾ ਕਰਨਾ ਚਾਹੀਦਾ ਹੈ। ਉਮੀਦ ਦੀ ਜਾਂ ਇੱਥੋਂ ਤੱਕ ਕਿ ਇੱਛਾ, ਜੋ ਜਿੱਤਣ ਵਾਲੇ ਅਤੇ ਜਿੱਤੇ ਹੋਏ ਹਨ, ਉਹ ਕਦੇ ਵੀ ਇੱਕ ਸਾਂਝੇ ਵਿਸ਼ਵਾਸ ਵਿੱਚ ਇਕੱਠੇ ਹੋ ਸਕਦੇ ਹਨ। ਪਰ ਉਹ ਰੇ ਚੌਧਰੀ ਦੇ ਸ਼ਬਦਾਂ ਵਿੱਚ ਇਸਲਾਮ ਅਤੇ ਮੁਸਲਮਾਨਾਂ ਪ੍ਰਤੀ ਬੰਗਾਲ ਦੇ ਵੈਸ਼ਨਵਾਨ ਦਾ ਰਵੱਈਆ ਇਹ ਸੀ ਕਿ ਚੈਤਨਯਵਾਦ ਵਿੱਚ ਮੁਸਲਮਾਨ ਪ੍ਰਭਾਵ ਦੇ ਵਿਰੋਧ ਦਾ ਤੱਤ ਲਗਭਗ ਨਿਸ਼ਚਿਤ ਜਾਪਦਾ ਹੈ। ਪ੍ਰੇਮਿਲਾਸਾ ਨੇ ਮੁਸਲਿਮ ਸ਼ਾਸਨ ਨੂੰ ਅਦਵੈਤ ਪ੍ਰਕਾਸ਼ ਦੀ ਜੜ ਵਜੋਂ ਦਰਸਾਇਆ। ਮੁਸਲਿਮ ਜੀਵਨ ਢੰਗਾਂ ਦੇ ਫੈਲਣ ਦੀ ਨਿੰਦਾ ਕੀਤੀ ਗਈ। ਜਯੰਦਾ ਨੇ ਕਾਲੀ ਯੁੱਗ ਦੇ ਕਈ ਗੁਣਾ ਵਿਗਾੜ ਦੇ ਇੱਕ ਪਹਿਲੂ ਵਜੋਂ ਬ੍ਰਾਹਮਣਾਂ ਦੁਆਰਾ ਮੁਸਲਮਾਨ ਆਦਤਾਂ ਨੂੰ ਅਪਣਾਉਣ ਦਾ ਜ਼ਿਕਰ ਕੀਤਾ। ਇੰਨਾ ਹੀ ਨਹੀਂ, ਉਨ੍ਹਾਂ ਨੇ ਮੁਸਲਮਾਨਾਂ ਤੇ ਵੀ ਆਰਥਿਕ ਦਬਾਅ ਪਾਉਣ ਦੀ ਕੋਸ਼ਿਸ਼ ਕੀਤੀ। ਸੰਯਮਾਨੰਦ, ਜਿਸ ਨੇ ਬਹੁਤ ਸਾਰੇ ਮੁਸਲਮਾਨਾਂ ਦਾ ਧਰਮ ਪਰਿਵਰਤਨ ਕੀਤਾ, ਨਾਰਾਇਣ ਦੇ ਰਾਜੇ ਨੂੰ ਕਿਹਾ ਕਿ ਉਹ ਮੁਸਲਮਾਨ ਦਰਬਾਨਾਂ ਨੂੰ ਨੌਕਰੀ ਨਾ ਦੇਣ ਜਿਵੇਂ ਕਿ ਉੱਥੇ ਆਮ ਰਿਵਾਜ ਸੀ। ਇੱਥੋਂ ਤੱਕ ਕਿ ਉਹ ਵੈਸ਼ਨਵ ਜਿਨ੍ਹਾਂ ਨੂੰ ਮੁਸਲਿਮ ਸ਼ਾਸਕਾਂ ਨੇ ਰਾਜ ਦੇ ਸਭ ਤੋਂ ਉੱਚੇ ਅਹੁਦਿਆਂ ਤੇ ਉੱਚਾ ਕੀਤਾ ਸੀ, ਉਹ ਆਪਣੇ ਸਰਪ੍ਰਸਤਾਨ ਨੂੰ ਮਲੇਛਾ ਸਮਝਦੇ ਸਨ ਅਤੇ ਮੁਸਲਮਾਨਾਂ ਨਾਲ ਆਪਣੇ ਇਕਰਾਰਨਾਮੇ ਕਾਰਨ ਆਪਣੇ ਆਪ ਨੂੰ ਪਤਿਤ ਸਮਝਦੇ ਸਨ। ਇੱਕ ਆਧੁਨਿਕ ਹਿੰਦੂ ਲੇਖਕ ਦੇ ਅਨੁਸਾਰ, ਜਿਵੇਂ ਕਿ ਉਨ੍ਹਾਂ ਦੇ ਵਿਸ਼ਵਾਸ ਅਤੇ ਵਿਸ਼ਵਾਸ ਦੇ ਸਬੰਧ ਵਿੱਚ ਚਿਤਤਨਯਾਇਕ ਕ੍ਰਿਸ਼ਨ ਦੀ ਸ੍ਰੇਸ਼ਟਤਾ ਨੂੰ ਹਿੰਦੂ ਪੰਥ ਦੇ ਹੋਰ ਦੇਵਤਿਆਂ ਅਤੇ ਦੇਵੀ ਦੇਵਤਿਆਂ ਤੋਂ ਸਾਬਤ ਕਰਨ ਲਈ ਉਤਸੁਕ ਸਨ। ਇਸਲਾਮ ਪ੍ਰਤੀ ਉਨ੍ਹਾਂ ਦੇ ਰਵੱਈਏ ਦੇ ਸਬੰਧ ਵਿੱਚ ਇਹ ਇੱਕ ਅਪਮਾਨ ਸੀ, ਜੇਕਰ ਸਕਾਰਾਤਮਕ ਦੁਸ਼ਮਣੀ ਨਹੀਂ। ਹਾਲਾਂਕਿ ਅਸਲ ਵਿੱਚ ਬੰਗਾਲ ਵਿੱਚ ਅੰਦੋਲਨ ਸਮਾਜਿਕ ਸਮੱਸਿਆਵਾਂ ਅਤੇ ਅਸਮਾਨਤਾਵਾਂ ਪ੍ਰਤੀ ਤੁਲਨਾਤਮਕ ਉਦਾਸੀਨਤਾ ਦੁਆਰਾ ਚਿੰਨ੍ਹਿਤ ਕੀਤਾ ਗਿਆ ਸੀ, ਜੋ ਹਿੰਦੂ ਧਰਮ ਅਤੇ ਇਸਲਾਮ ਦੇ ਸੰਯੁਕਤ ਪ੍ਰਭਾਵਾਂ ਤੋਂ ਪੈਦਾ ਹੋਈਆਂ ਅੰਦੋਲਨਾਂ ਦੀਆਂ ਮੁੱਖ ਚਿੰਤਾਵਾਂ ਵਿੱਚੋਂ ਇੱਕ ਸਨ। ਇਹ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਇਹ ਇੱਕ ਹਿੰਦੂ ਪੁਨਰ ਸੁਰਜੀਤੀ ਲਹਿਰ ਸੀ, ਜਿਸ ਨੇ ਇਸਲਾਮ ਦੇ ਵਿਰੁੱਧ ਜਵਾਬੀ ਹਮਲਾ ਕੀਤਾ ਅਤੇ ਇਸਲਾਮ ਵਿੱਚ ਹਿੰਦੂ ਧਰਮ ਪਰਿਵਰਤਨ ਦੀ ਗਤੀ ਨੂੰ ਹੌਲੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਖਾਸ ਕਰਕੇ ਪੱਛਮੀ ਬੰਗਾਲ ਵਿੱਚ। ਜਿਵੇਂ ਕਿ ਰਾਏ ਚੌਧਰੀ ਦੁਆਰਾ ਦੱਸਿਆ ਗਿਆ ਸੀ, ਪੱਛਮੀ ਬੰਗਾਲ ਵਿੱਚ ਬਹੁਤ ਸਾਰੀਆਂ ਜਮਾਤਾਂ ਜਿਨ੍ਹਾਂ ਦੇ ਪੂਰਬ ਵਿੱਚ ਹਮਰੁਤਬਾ ਵੱਡੀ ਗਿਣਤੀ ਵਿੱਚ ਇਸਲਾਮ ਵਿੱਚ ਤਬਦੀਲ ਹੋ ਗਏ ਸਨ, ਵੈਸ਼ਨਵ ਪ੍ਰਭਾਵ ਦੇ ਕਾਰਨ ਬਹੁਤ ਹੱਦ ਤੱਕ ਹਿੰਦੂ ਧਰਮ ਵਿੱਚ ਹੀ ਰਹੇ। ਇਸ ਤੋਂ ਇਲਾਵਾ ਹੋਰ ਵੀ ਇੱਕ ਪ੍ਰਸਿੱਧ ਵਿਦਵਾਨ ਸੱਸਾ ਮੰਮਾ ਇਕਰਾਮ ਕਿ ਵੈਸ਼ਨਵ ਹੋਰ ਵੀ ਮਹਾਨ ਸਨ। ਉਨ੍ਹਾਂ ਨੇ ਨਾ ਸਿਰਫ ਪੱਛਮੀ ਬੰਗਾਲ ਵਿੱਚ ਇਸਲਾਮ ਦੇ ਪ੍ਰਸਾਰ ਨੂੰ ਰੋਕਿਆ, ਪਰ ਸ਼ਾਇਦ ਇਸ ਤੋਂ ਵੀ ਵੱਧ ਕਮਾਲ ਦੀ ਗੱਲ ਇਹ ਸੀ ਕਿ ਵੈਸ਼ਨਵ ਸਾਧੂਆਂ ਅਤੇ ਕਵੀਆਂ ਦੁਆਰਾ ਰਚੇ ਗਏ ਸਾਹਿਤਕ ਪੁਨਰਜਾਗਰਣ ਦੇ ਅਧਿਆਤਮਕ ਨੇ ਇੱਕ ਅਜਿਹਾ ਮਾਹੌਲ ਸਿਰਜਿਆ ਜਿਸ ਵਿੱਚ ਸਥਾਨਕ ਮੁਸਲਮਾਨ ਦੂਰ ਉੱਤਰ ਦੇ ਲੋਕਾਂ ਦੇ ਮੁਕਾਬਲੇ, ਜਿੱਥੇ ਇੱਕ ਵੱਖਰੀ ਸਥਿਤੀ ਪ੍ਰਚਲਿਤ ਸੀ, ਹਿੰਦੂ ਪ੍ਰਭਾਵ ਹੇਠ ਆ ਗਈ ਅਤੇ ਸ਼ਹਿਰਾਂ ਤੋਂ ਬਾਹਰ ਮੁਸਲਿਮ ਰੂੜੀਵਾਦੀ 19ਵੀਂ ਸਦੀ ਤੱਕ ਫੈਲਿਆ ਨਹੀਂ ਸੀ। ਭਗਤੀ ਲਹਿਰ ਨੇ ਕੁਝ ਹੱਦ ਤੱਕ ਇਸ ਮੁੱਦੇ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ, ਪਰ ਇਹ ਅਸਫਲਤਾ ਵਿੱਚ ਖਤਮ ਹੋ ਗਈ। ਮੁਸਲਮਾਨਾਂ ਅਤੇ ਹਿੰਦੂਆਂ ਵਿਚਕਾਰ ਅਸਲ ਤਾਲਮੇਲ ਅਸੰਭਵ ਸੀ। ਇੱਕ ਚੀਨੀ ਦੀਵਾਰ ਨੇ ਦੋ ਭਾਈਚਾਰਿਆਂ ਨੂੰ ਵੰਡ ਦਿੱਤਾ, ਅਮੀਰ ਖੁਸਰੋ ਵਰਗੇ ਸੰਤਾਂ, ਸੂਫੀਆਂ ਅਤੇ ਸੰਤਾਂ ਦੇ ਕੰਮ ਦੇ ਬਾਵਜੂਦ। ਹਾਲਾਂਕਿ ਡਾਕਟਰ
ਕੁਰੈਸ਼ੀ ਦੇ ਸ਼ਬਦਾਂ ਵਿੱਚ ਰਾਜਨੀਤਿਕ ਅਤੇ ਪ੍ਰਸ਼ਾਸਨਿਕ ਖੇਤਰ ਵਿੱਚ, ਜਿੱਥੇ ਤੱਕ ਭਗਤੀ ਲਹਿਰ ਨੇ ਸ਼ਾਸਕਾਂ ਅਤੇ ਸ਼ਾਸਕਾਂ ਵਿਚਕਾਰ ਸੁਲ੍ਹਾ, ਸਫਾਈ ਦੀਆਂ ਸ਼ਕਤੀਆਂ ਨੂੰ ਮਜ਼ਬੂਤ ਕੀਤਾ ਹੈ, ਇਸਨੇ ਮਹਾਨ ਸੇਵਾ ਕੀਤੀ ਹੈ। ਇਸਨੇ ਇਸਲਾਮ ਦੇ ਮੁੱਖ ਸੰਦੇਸ਼ ਨੂੰ ਹਿੰਦੂ ਜਨਤਾ ਤੱਕ ਪਹੁੰਚਾਉਣਾ ਵੀ ਸੰਭਵ ਬਣਾਇਆ, ਪਰ ਕੁੱਲ ਮਿਲਾ ਕੇ ਕੁਝ ਛੋਟੇ ਸੰਪਰਦਾਵਾਂ, ਜਿਨ੍ਹਾਂ ਵਿੱਚੋਂ ਕੁਝ ਇਸਲਾਮ ਦੇ ਵਿਰੁੱਧ ਵੀ ਹੋ ਗਏ। ਸਵੈਰਤਾ ਦਾ ਰਸਤਾ ਵੀ ਆਨੀ ਗਲੀ ਵਿੱਚ ਖਤਮ ਹੋ ਗਿਆ। ਭਾਵੇਂ ਦੋ ਵੱਡੇ ਭਾਈਚਾਰੇ ਮੁਸਲਮਾਨ ਅਤੇ ਹਿੰਦੂ ਇੱਕੋ ਧਰਤੀ ਤੇ ਇਕੱਠੇ ਰਹਿੰਦੇ ਹਨ, ਪਰ ਇਸਲਾਮ ਅਤੇ ਹਿੰਦੂ ਧਰਮ ਦੇ ਆਪਸੀ ਤਾਲਮੇਲ ਨੇ ਇੱਕ ਦੂਜੇ ਤੇ ਧਾਰਮਿਕ ਜੀਵਨ ਅਤੇ ਜੀਵਨ ਦੇ ਪਹਿਲੂਆਂ ਤੇ ਬਹੁਤ ਘੱਟ ਪ੍ਰਭਾਵ ਪਾਇਆ ਹੈ। ਅਨੁਸਾਰ ਪਰੋ ਆਰ.ਸੀ. ਮਜੂਮਦਾਰ ਨੇ ਕਿਹਾ, ਇਸ ਨੇ ਜੀਵਨ ਦੇ ਸਿਰਫ ਕਿਨਾਰੇ ਅਤੇ ਬਾਹਰੀ ਤੱਤਾਂ ਨੂੰ ਛੋਹਿਆ ਅਤੇ ਇਸ ਤਰ੍ਹਾਂ ਵੀ ਪ੍ਰਭਾਵ ਭਾਰਤ ਦੇ ਹਿੰਦੂਆਂ ਅਤੇ ਮੁਸਲਮਾਨਾਂ ਦੇ ਇੱਕ ਛੋਟੇ ਹਿੱਸੇ ਤੱਕ ਸੀਮਤ ਸੀ। ਲੋਕਪ੍ਰਿਯ ਜਾਂ ਰਾਸ਼ਟਰੀ ਪਰੰਪਰਾਵਾਂ ਅਤੇ ਉਹਨਾਂ ਸਮਾਜਿਕ ਅਤੇ ਧਾਰਮਿਕ ਵਿਚਾਰਾਂ, ਵਿਸ਼ਵਾਸਾਂ, ਅਭਿਆਸਾਂ ਅਤੇ ਸੰਸਥਾਵਾਂ ਦੇ ਸੰਬੰਧ ਵਿੱਚ ਕੋਈ ਤਾਲਮੇਲ ਨਹੀਂ ਸੀ, ਜੋ ਜੀਵਨ ਦੇ ਡੂੰਘੇ ਤਾਣੇ ਨੂੰ ਛੂਹਦੇ ਹਨ ਅਤੇ ਇਸ ਨੂੰ ਇੱਕ ਵਿਲੱਖਣ ਰੂਪ, ਸੁਰ ਅਤੇ ਜੋਸ਼ ਪ੍ਰਦਾਨ ਕਰਦੇ ਹਨ। ਸੰਖੇਪ ਰੂਪ ਵਿੱਚ, ਪਰਸਪਰ ਪ੍ਰਭਾਵ ਚਰਿੱਤਰ ਵਿੱਚ ਇੰਨੇ ਸਤਹੀ ਸਨ ਕਿ ਮਨੁੱਖੀ ਸੁਭਾਅ ਵਿੱਚ ਡੂੰਘੀ ਬੈਠੀ ਹੈ ਅਤੇ ਜੀਵਨ ਨੂੰ ਜਿਉਣ ਦੇ ਯੋਗ ਬਣਾਉਂਦੀ ਹੈ। ਲਗਭਗ ਹਰ ਚੀਜ਼ ਦੇ ਸਬੰਧ ਵਿੱਚ ਦੋ ਭਾਈਚਾਰਿਆਂ ਵਿੱਚ ਬੁਨਿਆਦੀ ਅੰਤਰਾਂ ਨੂੰ ਭੌਤਿਕ ਤੌਰ ਤੇ ਪ੍ਰਭਾਵਿਤ ਕਰਨ ਲਈ। ਇਸ ਲਈ ਦੋ ਮਹਾਨ ਸਮੁਦਾਇਆਂ, ਹਾਲਾਂਕਿ ਉਹ ਨਾਲ ਰਹਿੰਦੇ ਸਨ, ਹਰ ਇੱਕ ਆਪਣੀ ਆਪਣੀ ਪੰਧ ਵਿੱਚ ਚਲੇ ਗਏ, ਅਤੇ ਅਜੇ ਤੱਕ ਕੋਈ ਸੰਕੇਤ ਨਹੀਂ ਸੀ ਕਿ ਜੁੜਵਾਂ ਕਦੇ ਮਿਲਣਗੇ।